सतनाम श्री वाहे गुरु साहिब जियो। परम सन्मानियो गुरु रूप गुरु खालसा साह संगत जी, वाहे गुरु जी का खालसा, वाहे गुरु जी की फतेह। गुरबाणी विच कितने ही ऐसे शब्द मिलते हैं जिन्हां तो पता लगता है कि मनुख नूं अपने चंगे मंदे कम्मां दा फल जरूर भुगतना पैंदा है। माड़े कम्मां दे माड़े नतीजे अनुसार मंदे कम्मां दे करन वालियां नूं जिथे जमा दे वस पैना पैंदा है जां जमा दी मार ते दुख सहने पैंदे हन, उत्थे गुरु प्रभु दे दरसाए राह उत्ते तुरन वालियां नाम जपण वालियां दे नेड़े जम फटक नहीं सकदे। गुरबाणी ना पढ़न सुनन वालियां दी गल फिलहाल छड़ दईए, पर जो गुरबाणी पढ़दे सुनदे होए गलत ते माड़े काम करने नहीं छड़दे, तां इस तों पता चलदा है कि गुरबाणी नूं ध्यान नाल पढ़न सुनन समझण ते विचारन दी रुचि दी बड़ी वड्डी घाट है। इहो कारण है कि गुरबाणी पढ़ सुन के भी विश्वास नहीं बजदा अते उस अनुसार जीवन जीवन की कोशिश नहीं हुंदी। इस करके गुरबाणी पढ़ते सुनते हुए असी बहुत सारे लोग जिथे सिमरन भजन नहीं करते उथे झूठ चलाकी हेरा फेरी जां किसे नूं दुखी करन दी परवाह नहीं करते, क्योंकि सानू भुल गया हुंदा है कि नाम ना जपण अते इन्हां गलत कम्मां दे कारण सानू जमा दे वस पैना पवेगा अते अवश्य जम डंड मिलेगा। इस करके गुरु महाराज जी सानू कहते हैं श्री राम नामा उचर मना आ गया जम दल बिखम घना, जिनी नाम विसारिया बहु करम कमावै होर, नानक जमपुर बधे मारिया है ज्यों सन्नी उपर चोर। पाप करे दड़ सर पर मुठे अजराइल फड़े फड़ कुठे, दोजक पाए सिरजन हारै लेखा मंगै बाणिया, संग ना कोई पैया बेबा माल जोबन धन छोड़ वंजेसा, करन करीम ना जातो करता तिल पीड़े ज्यों कहानियां। इसका अर्थ यह है भाई ऐसे संसार विच पाप करन वाले जीव अपने आत्मक जीवन का सरमाया जरूर लुटा जाते हैं, पाप करन वालियां नूं मौत का फरिश्ता फड़ फड़ के कोही जाता है। यह यकीन जान कि अजिहां नूं सिरजनहार ने दोजख यानी नरक विच पा रख्या है, उन्हां पासों धर्मराज उन्हां दे कीते कम्मां दा लेखा मंगदा है। हे भाई जगत तो कूच करन वेले ना कोई भरा ना कोई भैण कोई भी जीव दे नाल नहीं जांदा, माल धन जवानी हर एक जीव जरूर छड के इत्थों चला जाएगा। जिन्हां मनुखां ने जगत दे रचनहार बख्शिंद प्रभु नाल डूंगी सांझ नहीं पाई वह दुखां विच इउं पीड़े जांदे हन जिवें तिलां दी कहानी। होर देखो होमै करम कमावणा जम डंड लगै तिन आए, पापी करम कमावदे करदे हाए हाए, नानक ज्यों मथन माधाणियां त्यों मथे धर्म राए। सतगुर ते जो मुख फेरै मथे तिन काले, अन दिन दुख कमावदे जित जोहे जम जाले। गुरु दरसाए राह उत्ते तुरन वाले गुरमुख प्यारे साडे सिखां विच बड़े होए हन, जिन्हां दे सिमरन भजन ते परोपकारी सुभा सदका कईयां नूं इस पासे दी लाग लगी ते ओह वी गुरमत गाढ़ी राह उत्ते तुर के अपना जन्म सफला कर गए ते कर रहे हन। करनी कमाई वाले गुरमुख गुरसिखां विचों श्रीमान भाई साहब रणधीर सिंह जी भी एक ऐसे व्यक्ति सन जिन्हां ने अंग्रेजी राज समय 16 साल दी करड़ी जेल यात्रा समय नाम सिमरन सदका अपने आत्मक बल नाल जिस तरह सिखी सिदक अते सिख रहत मर्यादा नूं अनेकां कष्ट सहार सहार के निभाया। वह उन्हां दी लिखत पुस्तक जेल चिट्ठियां तों भली प्रकार जाणिया जांदा है। नाम अभ्यास कमाई सदका उन्हां दी उच्ची आत्मक अवस्था दे झलकारे उन्हां दे कीर्तन अखाड़ियां दे रस रंग मानण हारियां नूं वजदे रहे हन जां फिर उन्हां दीआं लिखतां तों झलकदे हन।
ਇਹਨਾਂ ਲਿਖਤਾਂ ਨੂੰ ਪੜ੍ਹ ਸੁਣ ਕੇ ਗੁਰੂ ਪ੍ਰਭੂ ਦੇ ਦਰਸਾਏ ਰਾਹ ਉੱਤੇ ਤੁਰਨ ਲਈ ਵੀ ਉਤਸ਼ਾਹ ਮਿਲਦਾ ਹੈ ਅਤੇ ਵਿਸ਼ਵਾਸ ਵੱਜਦਾ ਹੈ ਕਿ ਅੱਗਾ ਹੈ, ਜਮਦੂਤ ਅਤੇ ਪ੍ਰੇਤ ਹਨ ਅਤੇ ਆਪਣੇ ਕੀਤੇ ਕੰਮਾਂ ਦਾ ਫਲ ਸਾਨੂੰ ਜ਼ਰੂਰ ਭੁਗਤਣਾ ਪੈਂਦਾ ਹੈ। ਗੁਰਬਾਣੀ ਨੂੰ ਧਿਆਨ ਨਾਲ ਪੜ੍ਹਨ ਸੁਣਨ ਅਤੇ ਗੁਰੂ ਪਿਆਰਿਆਂ ਦੀਆਂ ਲਿਖਤਾਂ ਪੜ੍ਹ ਸੁਣ ਕੇ ਜਿਉਂ ਜਿਉਂ ਇਹ ਵਿਸ਼ਵਾਸ ਪੱਕਦਾ ਹੈ ਤਿਉਂ ਤਿਉਂ ਸਾਡੇ ਗਲਤ ਕੀਤੇ ਕੰਮ ਘਟਦੇ ਹਨ ਅਤੇ ਪ੍ਰਭੂ ਚਰਨਾਂ ਵੱਲ ਧਿਆਨ ਲਾਉਣ ਦਾ ਦਿਲ ਕਰਦਾ ਹੈ। ਇਸ ਆਸ਼ੇ ਨੂੰ ਮੁੱਖ ਰੱਖਦਿਆਂ ਹੀ ਗੁਰਬਾਣੀ ਦੀਆਂ ਪੰਕਤੀਆਂ ਦੇ ਨਾਲ ਨਾਲ ਸ਼੍ਰੀਮਾਨ ਭਾਈ ਸਾਹਿਬ ਜੀ ਦੀ ਪੁਸਤਕ ਅਣਡਿੱਠੀ ਦੁਨੀਆ ਵਿੱਚੋਂ ਇੱਕ ਘਟਨਾ ਇਸ ਤਰ੍ਹਾਂ ਮਿਲਦੀ ਹੈ। ਭਾਈ ਸਾਹਿਬ ਦੇ ਤਾਏ ਦਾ ਇੱਕ ਪੁੱਤਰ ਟੇਕ ਸਿੰਘ ਸਾਰੀ ਉਮਰ ਭੈੜੀ ਸੰਗਤ ਵਿੱਚ ਪੈ ਕੇ ਜਿੱਥੇ ਸ਼ਰਾਬੀ ਕਬਾਬੀ ਹੋਇਆ ਹੋਇਆ ਸੀ ਉੱਥੇ ਹੋਰ ਕਈ ਖਰਾਬੀਆਂ ਵਿੱਚ ਪੈ ਕੇ ਭਰ ਜਵਾਨੀ ਵਿੱਚ ਤਪਦਿਕ ਦੇ ਮਾਰੂ ਰੋਗ ਦਾ ਰੋਗੀ ਹੋ ਗਿਆ। ਉਹ ਇਸ ਦੁਖਦਾਈ ਬਿਮਾਰੀ ਵਿੱਚ ਐਸਾ ਗ੍ਰਸਿਆ ਕਿ ਅੰਤਲੇ ਸਵਾਸਾਂ 'ਤੇ ਆ ਪੁੱਜਾ। ਦੁਖੀ ਹੋਇਆ ਹੋਇਆ ਉਹ ਉੱਚੀ ਉੱਚੀ ਦੁਹਾਈਆਂ ਦਿੰਦਾ, ਉੱਪਰ ਬਨੇਰਿਆਂ ਵੱਲ ਇਸ਼ਾਰੇ ਕਰ ਕਰਕੇ ਦੱਸੇ ਕਿ ਉਹ ਜੰਮ ਦੰਦ ਕੱਢ ਕੱਢ ਕੇ ਡਰਾਉਂਦੇ ਹਨ ਅਤੇ ਖਾਣ ਨੂੰ ਪੈਂਦੇ ਹਨ। ਇਹਨਾਂ ਨੂੰ ਵੇਖ ਵੇਖ ਜਿੱਥੇ ਉਸਨੂੰ ਡਰ ਕਾਰਨ ਕੰਬਣੀ ਉੱਤੇ ਕੰਬਣੀ ਆ ਰਹੀ ਸੀ, ਉੱਤੋਂ ਉਹਦੀ ਜਾਨ ਵੀ ਬਹੁਤ ਦੁੱਖਾਂ ਵਿੱਚ ਆਈ ਹੋਈ ਸੀ। ਭਾਈ ਸਾਹਿਬ ਨੂੰ ਉਸ ਸਮੇਂ ਅੰਮ੍ਰਿਤ ਛਕਿਆਂ ਥੋੜ੍ਹਾ ਹੀ ਸਮਾਂ ਹੋਇਆ ਸੀ ਅਤੇ ਪਰਮਾਰਥਕ ਲਗਨ ਵਿੱਚ ਰਾਤ ਦਿਨ ਉੱਠਦੇ ਬੈਠਦੇ ਜਿੱਥੇ ਨਾਮ ਜਪਦੇ ਰਹਿੰਦੇ ਸਨ ਉੱਥੇ ਨਾਲ ਦੀ ਨਾਲ ਸ਼੍ਰੀ ਸੁਖਮਣੀ ਸਾਹਿਬ ਦੇ ਪਾਠ ਵੀ ਕਰਦੇ ਰਹਿੰਦੇ ਸਨ। ਐਸੀ ਦਸ਼ਾ ਵਿੱਚ ਵਿਚਰਦਿਆਂ ਨੂੰ ਇੱਕ ਦਿਨ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਟੇਕ ਸਿੰਘ ਦੀ ਮਾੜੀ ਹਾਲਤ ਦੱਸਦਿਆਂ ਉਸਦੇ ਘਰ ਜਾ ਕੇ ਵੇਖ ਆਉਣ ਲਈ ਕਿਹਾ। ਮਾਤਾ ਜੀ ਦੀ ਆਗਿਆ ਦਾ ਪਾਲਣ ਕਰਦੇ ਹੋਏ ਜਦ ਉਹਨਾਂ ਨੇ ਟੇਕ ਸਿੰਘ ਦੇ ਦਰਵਾਜ਼ੇ ਅੰਦਰ ਪੈਰ ਪਾਏ ਹੀ ਸਨ ਕਿ ਉਸਦੇ ਮੂੰਹੋਂ ਇਕਦਮ ਇਹ ਆਵਾਜ਼ ਨਿਕਲੀ, ਆਹਾ ਬਈ ਠੰਡ ਪੈ ਗਈ, ਆ ਜਾ ਮੇਰੇ ਕੋਲ ਬਹਿ ਜਾ, ਤੇਰੇ ਆਉਣ ਨਾਲ ਇਹ ਜਮਦੂਤ ਜੋ ਮੈਨੂੰ ਡਰਾਉਂਦੇ ਸਨ ਤਾਬੜ ਤੋੜ ਹੀ ਨਸ ਭੱਜ ਗਏ, ਹੁਣ ਮੇਰੇ ਕੋਲ ਬੈਠੇ ਰਹੋ, ਕਿਸੇ ਪਾਸੇ ਨਾ ਜਾਓ। ਟੇਕ ਸਿੰਘ ਦੇ ਦੁਆਲੇ ਉਸ ਵੇਲੇ ਜਿਤਨੇ ਵੀ ਸਾਕ ਸੰਬੰਧੀ ਬੈਠੇ ਸਨ ਉਹ ਸਾਰੇ ਦੇ ਸਾਰੇ ਹੈਰਾਨ ਹੋ ਗਏ ਕਿ ਕਿਸ ਤਰ੍ਹਾਂ ਭਾਈ ਸਾਹਿਬ ਦੇ ਆਉਣ ਨਾਲ ਇਕਦਮ ਇਹ ਦੁਹਾਈਆਂ ਦੇਣੋਂ ਹਟ ਗਿਆ ਹੈ। ਭਾਈ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦੇ ਪ੍ਰਤਾਪ ਨੂੰ ਦੇਖ ਕੇ ਜਿੱਥੇ ਖੁਸ਼ੀ ਅਤੇ ਖੇੜਾ ਹੋਰ ਮਹਿਸੂਸ ਕਰਨ ਲੱਗੇ ਉੱਥੇ ਨਾਲ ਹੀ ਨਾਲ ਅੰਦਰੋਂ ਅੰਦਰ ਗੁਪਤ ਅਰਦਾਸ ਵੀ ਕਰਨ ਲੱਗ ਪਏ ਕਿ ਇਹ ਸਭ ਨਾਮ ਬਾਣੀ ਦਾ ਹੀ ਪ੍ਰਤਾਪ ਹੈ ਜਿਸ ਕਾਰਨ ਇਹ ਕੌਤਕ ਵਰਤਿਆ ਹੈ, ਨਹੀਂ ਤਾਂ ਮੈਂ ਨੀਚ ਦੇ ਆਉਣ ਨਾਲ ਇਹ ਘਟਨਾ ਕਿਸ ਤਰ੍ਹਾਂ ਵਰਤ ਸਕਦੀ ਸੀ। ਭਾਈ ਸਾਹਿਬ ਜੀ ਲਿਖਦੇ ਹਨ ਕਿ ਇਸ ਘਟਨਾ ਤੋਂ ਉਹਨਾਂ ਨੂੰ ਗੁਰਬਾਣੀ ਦੀ ਪਾਰਸ ਕਲਾ ਅਤੇ ਖਾਸ ਕਰਕੇ ਸ਼੍ਰੀ ਸੁਖਮਣੀ ਸਾਹਿਬ ਦੇ ਪਾਠ ਦੀ ਸ਼ਕਤੀ ਦੀ ਬਰਕਤ ਉੱਤੇ ਅੱਗੇ ਨਾਲੋਂ ਵੀ ਪੱਕਾ ਨਿਸ਼ਚਾ ਹੋ ਗਿਆ ਕਿ ਇਸ ਪਾਠ ਅਤੇ ਨਾਮ ਦੀ ਬਰਕਤ ਨਾਲ ਜੰਮ ਨੇੜੇ ਵੀ ਨਹੀਂ ਆ ਸਕਦੇ। ਭਾਈ ਸਾਹਿਬ ਜਿਤਨੀ ਦੇਰ ਉੱਥੇ ਬੈਠੇ ਰਹੇ ਪਾਠ ਕਰਦੇ ਰਹੇ ਅਤੇ ਉਹ ਟੇਕ ਸਿੰਘ ਸੁਖੀ ਅਤੇ ਸ਼ਾਂਤ ਚਿੱਤ ਹੋ ਕੇ ਪਿਆ ਰਿਹਾ, ਉਹ ਉਹਨਾਂ ਦੀ ਬਾਂਹ ਛੱਡੇ ਹੀ ਨਾ ਅਤੇ ਨਾ ਹੀ ਕੋਲੋਂ ਉੱਠਣ ਦੇਵੇ। ਸ਼ਾਮ ਨੂੰ ਆਪਣੇ ਨਿਵਾਸ ਸਥਾਨ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਖ ਆਸਣ ਕਰਨ ਲਈ ਜਦ ਉਹ ਮਜਬੂਰਨ ਉਹਨਾਂ ਦੇ ਘਰ ਤੋਂ ਨਿਕਲੇ ਹੀ ਸਨ ਕਿ ਟੇਕ ਸਿੰਘ ਨੇ ਫਿਰ ਦੁਹਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਭਾਈ ਸਾਹਿਬ ਤੇਜ਼ੀ ਨਾਲ ਫਿਰ ਮੁੜ ਆਏ ਅਤੇ ਆਪਣੀ ਭੈਣ ਅਤੇ ਟੇਕ ਸਿੰਘ ਦੀਆਂ ਭੈਣਾਂ ਨੂੰ ਗੁਟਕੇ ਫੜਾਉਂਦਿਆਂ ਸੁਖਮਣੀ ਸਾਹਿਬ ਦਾ ਪਾਠ ਕਰਨ ਲਈ ਲਾਇਆ, ਜਿਸ ਨਾਲ ਉਹ ਸੁਖੀ ਰਿਹਾ। ਭਾਈ ਸਾਹਿਬ ਨੇ ਘਰ ਆ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਜਦ ਉਸਦੇ ਦੁੱਖ ਦੀ ਨਿਵਰਤੀ ਲਈ ਅਰਦਾਸ ਕਰਕੇ ਹੁਕਮ ਲਿਆ ਤਾਂ ਉਸ ਹੁਕਮ 'ਚੋਂ ਉਸਦੇ ਕੀਤੇ ਮਾੜੇ ਕਰਮਾਂ ਦਾ ਹੂ ਬਹੂ ਨਕਸ਼ਾ ਚਿੱਤਰਿਆ ਹੋਇਆ ਪ੍ਰਤੀਤ ਹੋਇਆ। ਇਸ ਤੋਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਹੁਣ ਟੇਕ ਸਿੰਘ ਦਾ ਅੰਤ ਸਮਾਂ ਆ ਗਿਆ ਹੈ। ਉਹਨਾਂ ਨੇ ਮਹਿਸੂਸ ਕੀਤਾ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਉਸਨੂੰ ਗੁਰਬਾਣੀ ਦਾ ਪਾਠ ਸੁਣਾਇਆ ਜਾਵੇ ਤਾਂ ਜੋ ਉਸਦਾ ਚਲਾਣਾ ਸੁਖਾਲੇ ਸਵਾਸੀ ਹੋਵੇ। ਭਾਈ ਸਾਹਿਬ ਜੀ ਨੇ ਉਸ ਕੋਲ ਜਾ ਕੇ ਬੜੇ ਪ੍ਰੇਮ ਅਤੇ ਸਤਿਕਾਰ ਨਾਲ ਜਿੱਥੇ ਪਾਠ ਦਾ ਸਿਲਸਿਲਾ ਜਾਰੀ ਰੱਖਿਆ ਉੱਥੇ ਉਸਦੇ ਸਾਰੇ ਸਾਕ ਸੰਬੰਧੀਆਂ ਨੂੰ ਜੋ ਉਸਦੇ ਘਰ ਆਏ ਬੈਠੇ ਸਨ ਸਭ ਨੂੰ ਜਪਜੀ ਸਾਹਿਬ ਦੇ ਪੰਜ ਪੰਜ ਪਾਠ ਕਰਨ ਨੂੰ ਕਿਹਾ। ਪਾਠ ਸ਼ੁਰੂ ਹੋਣ 'ਤੇ ਹੀ ਜਿੱਥੇ ਉਸਦਾ ਘੋਰੜੂ ਵੱਜਣਾ ਬੰਦ ਹੋ ਚੁੱਕਾ ਸੀ
ਉੱਥੇ ਹੁਣ ਉਸ ਦੀਆਂ ਅੱਖਾਂ ਵਿੱਚੋਂ ਵਗਦਾ ਪਾਣੀ ਵੀ ਰੁਕ ਗਿਆ। ਹੁਣ ਜਦ ਉਸ ਦੀਆਂ ਭੈਣਾਂ ਉਸ ਨੂੰ ਪੁੱਛਦੀਆਂ ਕਿ ਹੁਣ ਜੰਮ ਤਾਂ ਨਹੀਂ ਡਰਾਉਂਦੇ, ਤਾਂ ਉਹ ਸਿਰ ਹਿਲਾ ਕੇ ਸੁਖੀ ਹੋਇਆ ਕਹਿੰਦਾ, ਨਹੀਂ। ਇੱਧਰ ਪੰਜ ਜਪਜੀ ਸਾਹਿਬ ਦੇ ਪਾਠਾਂ ਦਾ ਭੋਗ ਪਿਆ, ਉੱਧਰ ਟੇਕ ਸਿੰਘ ਦੀ ਰੂਹ ਸਰੀਰ ਛੱਡ ਗਈ। ਭਾਈ ਸਾਹਿਬ ਜੀ ਦੀ ਇਹ ਅੱਖੀਂ ਵੇਖੀ ਵਾਪਰੀ ਘਟਨਾ ਨੂੰ ਪੜ੍ਹ ਸੁਣ ਕੇ ਵਿਸ਼ਵਾਸ ਪੱਕਾ ਹੁੰਦਾ ਹੈ ਕਿ ਗੁਰਬਾਣੀ ਦਾ ਪਾਠ ਕਰਨ ਸੁਣਨ ਨਾਲ ਜਮਦੂਤ ਨੇੜੇ ਨਹੀਂ ਆ ਸਕਦੇ, ਜੇ ਆਉਣ ਵੀ ਤਾਂ ਗੁਰਬਾਣੀ ਜਾਂ ਗੁਰੂ ਦੇ ਬਚਨ ਜੰਮ ਦੀ ਫਾਹੀ ਕੱਟਣ ਦੇ ਸਮਰੱਥ ਹਨ। ਤਾਂ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 199 ਉੱਤੇ ਲਿਖਿਆ ਹੈ, ਗੁਰ ਕਾ ਬਚਨ ਸਦਾ ਅਵਿਨਾਸੀ, ਗੁਰ ਕੇ ਬਚਨ ਕਾਟੀ ਜੰਮ ਫਾਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।